स्वागत है किसान वीरो तुहाडा सिदक डेयरी फार्मिंग दे विच। किसान वीरो अज जिहड़ी वीडियो बना रहे हैं पिंड लंगियाणा खुरद छोटा लंगियाणा भी इहनूं कहा जांदा नवां लंगियाणा भी कह दिंदे आ बागे पुराने तो मुदकी वल नूं जाणा होवे तां पहला पिंड आऊगा जिहड़ा इह लंगियाणा मोगा दोस्तो इहनां नूं जिला पैंदा है। जिहड़े घर चों वीडियो बना रहे हैं इह एक अलग घर जिहड़ा जिवें आपां बाहरला घर कह दिंदे आ जां मालवे दे विच वाड़ा कह दिंदे आ ते जे माझे दी गल करदे आ तां हवेली कह दिंदे आ उत्थे लिया के वीडियो बना रहे हैं। पशु वीर कोल काफ़ी रखे हुए है इत्थे वीर ने खेतां दे विच घर पाया ते छप्पड़ भी एक बनाया पशुआं वास्ते। सो इस माझे दी वीडियो है ये विकाऊ है इहदे बारे डिटेल तुहानूं सारी पुछ के दसदे आ वीडियो एंड तक देखो। चंगे दुध वाली चंगे कद काठ की सोहनी मझ विक्री वास्ते है जिहनूं चंगी लगू दोस्तों आके आपदी तसली करनी है आपदी निरख परख दे नाल खरीदो। आओ ये बारे आपां इनफॉर्मेशन वीर तो लईए नाल तुहानूं ये तोर के दिखा देंगे। वीर सत श्री अकाल। नाम दसी भाई बलविंदर सिंह जी। ठीक है बलविंदर सारे पशु किन्ने क होणगे वीर अपने कोल? जी 10 का जी। 10 कनाग हैगे मझां ही है मेरे ख्याल सारियां ना? मझां ही हां जी। ठीक है अच्छा छप्पड़ भी बनाता उहदे नाल कुछ फर्क पिया पशुआं दे सुभाअ च जां मतलब तेरे कोल बणिया होइआ जिहड़ा छप्पड़ उहदा की फायदा लगदा? हां जी हां जी वधिया जी नहाउण नाल बचता जी। अच्छा आप नहीं नवाने पैंदे विच छड़ दिओ? आप ही बढ़ जांदा जी। हां जी ठीक है बहुत फायदा जी। ठीक है दोस्तों तुहानूं इक झोटी इहदे नाल लिआंदी है क्योंकि इह जिहड़ी मझ उह ज्यादा उपरा ना मन्ने दूजे पशुआं चों खुल के आऊगी उहदे करके झोटी लिआंदी है। मैं सिर्फ एक फर्क दिखाउणा इहदी वी बाडी देखिओ जी ते सारे ही पशु जे तुसीं आ के देखोगे वीर कोल इसे तरह उच्चे लंबे कद दे पिट पुड़े दी बनावट सारिआं दी सोहणी है चंगे पशु वीर ने संभाले है ते संभाल भी चंगी करदा तां ही इक छप्पड़ भी वीर ने आपदा ही बना लिया इन्हां पशुआं वास्ते। जिहड़ी इह मझ विकाऊ कीती है बई कहिंदा मां सूआ सूंदी है? दूजे सूए जी। दूजा सूआ अच्छा किन्ने क दिन लै जू बई सूण च? 25 तरीक नूं दिन पूरे जी। 25 तरीक नूं दिन पूरे हुंदे आ ते अज 20 आ मेरे ख्याल च ना 5 दिन कुछ उत्ते भी लै सकदी है। ठीक है दुध बई पलूण दा किन्ना क चोया? जी 13 किलो चोया जी। 13 किलो पहले सूए चोया? हां जी। ਇਹਦਾ ਪਤਾ ਕਿਹੜੇ ਸੀਮਨ ਦੀ ਆਪ ਇਹ? ਨਹੀਂ ਇੱਥੇ ਬੜਾ ਪਤਾ ਜੀ ਆਪਣਾ। ਇਹਦਾ ਨਹੀਂ ਪਤਾ। ਅੱਛਾ ਇਹਦੇ ਹੁਣ ਟੀਕਾ ਭਰਾਇਆ ਕਿ ਕ੍ਰੋਸ ਕਰਾਈ ਹੈ? ਟੀਕਾ ਹੀ ਭਰਾਇਆ ਜੀ। ਉਹ ਵੀ ਨਹੀਂ ਸੰਭਾਲਿਆ? ਨਹੀਂ ਉਹ ਨਹੀਂ ਸੰਭਾਲਿਆ ਜੀ। ਇਹ ਵੀ ਜ਼ਰੂਰ ਕੰਮ ਕਰ ਰਿਕਾਰਡ ਜਿਹੜੇ ਸੰਭਾਲਣੇ ਸ਼ੁਰੂ ਕਰ ਪਸ਼ੂ ਤੇਰੇ ਚੰਗੇ ਆ। ਅੱਛਾ ਰੇਟ ਇਹਦਾ ਕੀ ਰੱਖਿਆ ਬਾਈ? ਰੇਟ ਜੀ 1,45 ਰੁਪਏ। 1,45,000। ਠੀਕ ਹੈ ਦੋਸਤੋ ਡਿਮਾਂਡ ਹਮੇਸ਼ਾ ਮਾਲਕ ਦੀ ਹੈ ਪਰ ਮੱਝ ਜਿਹੜੀ ਉਹ ਸੰਭਾਲੀ ਵੀ ਵੀਰ ਨੇ ਚੰਗੀ ਹੈ ਅਤੇ ਥਣ ਹਵਾਨਾ ਵੀ ਤੁਸੀਂ ਦੇਖੋਗੇ ਚੰਗਾ ਹੈ। ਥਣਾਂ ਦੇ ਉੱਤੇ ਤੁਹਾਨੂੰ ਨਾੜਾਂ ਜਿਹੜੀਆਂ ਉਹ ਦਿਸਣਗੀਆਂ ਹਵਾਨਾ ਜਿਹੜਾ ਹਜੇ ਕਿਉਂਕਿ 5 ਦਿਨ ਪੂਰੇ ਹੋਣ 'ਚ ਅਤੇ ਕੁਛ ਦਿਨ ਪਸ਼ੂ ਉੱਤੇ ਲੈਂਦਾ ਤੁਸੀਂ ਹਫ਼ਤਾ 10 ਦਿਨ ਮੰਨ ਕੇ ਚੱਲੋ ਇਹ ਮੱਝ ਲੈ ਜੂਗੀ। ਬਾਈ ਇਹਦੀ ਪੂਛ ਫੜੀ ਆ ਕੇ ਮੜੀ ਜੀ ਤੁਹਾਨੂੰ ਇਸੇ ਤਰ੍ਹਾਂ ਦੋਸਤੋ ਦਿਖਾਉਣਾ ਇਹ ਮੱਝ ਬਾਅਦ 'ਚ ਆਪਾਂ ਤੋਰਾਂਗੇ ਦੇਖ ਸਕਦੇ ਹੋ ਹਵਾਨਾ ਉਮੀਦ ਹੈ ਚੰਗਾ ਖੋਲ ਜੂਗੀ। ਥਣਾਂ 'ਚ ਬਿੱਥੀ ਜਿਹੜੀ ਦੋਸਤੋ ਇਸ ਟਾਈਮ ਜੇ ਆਪਾਂ ਗੱਲ ਕਰਦੇ ਹਾਂ ਤਾਂ ਪਿਛਲੇ ਥਣਾਂ ਦੇ ਵਿੱਚ ਆਪਸ ਵਿੱਚ ਬਿੱਥੀ ਬਹੁਤ ਹੈ ਅਗਲਾ ਥਣ ਪਿਛਲੇ ਦੇ ਥੋੜ੍ਹਾ ਜਿਹਾ ਨੇੜੇ ਲੱਗਾ ਹੋਇਆ ਉਹਨਾਂ 'ਚ ਬਿੱਥੀ ਉਨੀ ਨਹੀਂ ਜਿੰਨੀ ਪਿਛਲੇ ਥਣਾਂ ਦੀ ਆਪਸ ਵਿੱਚ ਜਾਂ ਅਗਲਿਆਂ ਦੀ ਦੋਵਾਂ ਦੀ ਆਪਸ ਵਿੱਚ ਬਿੱਥੀ ਹੈ। ਹਵਾਨਾ ਕਲੀਅਰ ਮੱਝ ਦਿਖਾ ਰਹੀ ਹੈ ਸੁਭਾਅ ਦੀ ਵੀ ਨਰਮ ਹੀ ਲੱਗਦੀ ਹੈ ਬਾਕੀ ਤੁਹਾਨੂੰ ਦੱਸੋ ਪਤਾ ਉਦੋਂ ਲੱਗਣਾ ਜਦੋਂ ਬਾਲਟੀ ਤੁਸੀਂ ਥਣਾਂ ਦੇ ਨੇੜੇ ਕਰੋਗੇ ਦੇ ਇੱਧਰੋਂ ਤੁਸੀਂ ਹਵਾਨੇ ਦੇ ਉੱਤੇ ਥਣਾਂ ਦੇ ਉੱਤੇ ਨਾੜਾਂ ਦੇਖੋਗੇ ਉਹ ਵੀ ਚੰਗੀਆਂ ਦਿਖਾਉਂਦੀ ਹੈ ਕੱਦ ਵੀ ਬਹੁਤ ਆ ਅਤੇ ਵੇਲ ਵੀ ਬਹੁਤ ਹੈ ਪੂਛ ਮਸਾਂ ਜਿਹੜੀ ਜੇ ਆਪਾਂ ਵਾਈਟ ਦੀ ਗੱਲ ਕਰੀਏ ਤਾਂ 4-5 ਇੰਚ ਹੋਣੀ ਚਾਹੀਦੀ ਹੈ ਥੱਲਿਓਂ ਵਾਲ ਵਧੇ ਹੋਏ ਦਿਸਦੇ ਆ ਖੋਲ੍ਹ ਕੇ ਤੋਰਦੇ ਬਾਈ ਸਿੰਘ ਬਿਲਕੁਲ ਕੁੰਡਾ ਦੋਸਤੋ ਅਤੇ ਢਾਂਚੇ ਉੱਤੇ ਨਾੜਾਂ ਵੀ ਆ ਮਤਲਬ ਸਰੀਰ ਦੇ ਉੱਤੇ ਇਹਦੇ ਨਾੜਾਂ ਵੀ ਦਿਸਦੀਆਂ ਬਰੀਕ ਬਰੀਕ ਮੋਟਾ ਮਾਸ ਕਿਤੇ ਵੀ ਨਹੀਂ ਮਹਿਸੂਸ ਹੁੰਦਾ ਬਾਕੀ ਤੁਸੀਂ ਆ ਕੇ ਕੋਲ ਖੜ੍ਹ ਕੇ ਪਰਖ ਕਰਿਓ ਕਿਉਂਕਿ ਪੇਮੈਂਟ ਜਿਹੜੀ ਆ ਮਹਿੰਗਾਈ ਦਾ ਜ਼ਮਾਨਾ ਅਤੇ ਲਾਉਣੀ ਹੈ ਜਿਹੜੀ ਤੁਸੀਂ ਖਰਚਣੀ ਉਹ ਆਪਦੀ ਸੋਚ ਸਮਝ ਕੇ ਤੁਸੀਂ ਖਰਚ ਲਿਓ ਮੇਰਾ ਕੰਮ ਆ ਤੁਹਾਨੂੰ ਪਸ਼ੂ ਦਿਖਾਉਣ ਦਾ ਤੁਹਾਨੂੰ ਕੋਸ਼ਿਸ਼ ਹੈ ਹਰੇਕ ਪੱਖ ਤੋਂ ਤੁਹਾਨੂੰ ਪਸ਼ੂ ਦਿਖਾਇਆ ਜਾਵੇ ਸੋ ਤੁਹਾਨੂੰ ਇਹਦਾ ਜੇ ਅੱਗੋਂ ਚਿਹਰਾ ਦਿਖਾਵਾਂ ਤਾਂ ਉਹ ਵੀ ਤੁਸੀਂ ਦੇਖੋਗੇ ਸੋਹਣੀ ਸੁਨੱਖੀ ਝੋਟੀ ਦੱਸੋ ਸੋਹਣੀ ਸੁਨੱਖੀ ਮੱਝ ਹੈ 1,45 ਮੁੱਲ ਵੀਰ ਨੇ ਕੀਤਾ ਪਸੰਦ ਜਿਹਨੂੰ ਹੋਵੇ ਉਹ ਵੀਰ ਕਾਲ ਕਰ ਸਕਦਾ ਨੰਬਰ 22 ਦਾ ਸਕਰੀਨ ਉੱਤੇ ਲੱਗਾ ਪਸ਼ੂਆਂ ਬਾਰੇ ਗੱਲਬਾਤ ਦੂਜਿਆਂ ਬਾਰੇ ਮੈਂ ਤਾਂ ਕੀਤੀ ਸੀ ਵੀ ਸਾਂਭ ਸੰਭਾਲ ਵੀਰ ਦੀ ਚੰਗੀ ਹੈ ਉਹਦੇ ਕਰਕੇ ਚੰਗੇ ਢਾਂਚੇ ਦੇ ਪਸ਼ੂ ਤਿਆਰ ਹੋ ਰਹੇ ਆ ਇਹ ਨੋਟ ਕਰਨ ਵਾਲੀ ਗੱਲ ਹੈ ਜੇ ਤੁਸੀਂ ਚੰਗੀਆਂ ਸੰਭਾਲੋਗੇ ਤਾਂ ਪੈਸੇ ਵੀ ਬਾਅਦ 'ਚ ਚੰਗੇ ਵੱਟੇ ਜਾਂਦੇ ਆ ਸੋ ਸੁਭਾਅ ਵੀ ਦੋਸਤੋ ਉਮੀਦ ਆ ਵੀ ਠੰਡੇ 'ਚ ਹੀ ਰਹੂਗੀ ਸੋ ਇਹ ਦੋਸਤੋ ਪਸ਼ੂ ਫੋਰ ਸੇਲ ਹੈ ਥਣਾਂ 'ਤੇ ਹੱਥ ਮਾਰਿਆਂ ਤੋਂ ਵੀ ਪੂਛ ਚੱਕਦੀ ਹੈ ਸੋ ਜਿਹਨੂੰ ਪਸੰਦ ਹੋਵੇ ਦੋਸਤੋ ਕਾਲ ਕਰਕੇ ਤੁਸੀਂ ਬਾਈ ਨਾਲ ਕੰਟੈਕਟ ਕਰ ਲਿਓ ਖਰੀਦਣ ਵਾਸਤੇ ਜ਼ਰੂਰੀ ਹੈ ਵੀ ਆ ਕੇ ਦੇਖਿਆ ਜਾਵੇ ਪਸ਼ੂ ਨੂੰ ਆਪਦੀ ਤਸੱਲੀ ਕੀਤੀ ਜਾਵੇ ਧੰਨਵਾਦ।